मना कल दी भैन मेरी हो के गई आ ते मैं बीजी ना गल भी नहीं की। इदा करदी हाँ बीजी ना गल करदी हाँ नाले वाधू जग दी शोभा पिन्नणा नू इंग्लैंड वाले मुंडे ना व्याया वा ते नाले इहदी जिहड़ी लुदर लुदर लुतरी चलदी है ना भैन मेरी ने तगले वांगू ना सिद्धी की ना ते मेरा नाम ही दविंदर नहीं आ। इदा करदी हाँ गल करदी बीजी ना। बीजी मैं तुहाडे दसो नाल एक गल करनी ही, मेरे ते दिमाग चो निकल गई। केड़ी? वो मेरी भैन नहीं आई कल, आहो। उहदा मुंडा इंग्लैंड तो आया वा ते वो आंदे 10 दिनां च ही विआह करना वा ते वो मैनू कहण डई आ भी कोई रिश्ता लभ। ते किते लांबे तक मार ला जे लागे सागे कोई हैगी आ थी। लै बीजी लांबे को तक मारनी आ जदों कुड़ी घर च ही हैगी आ तेरा की मतलब भी सुख? ते होर बीजी अज नहीं तो कल नू तो रिश्ता करना ही आपां ते क्यों ना आपां इंग्लैंड वाले मुंडे ना करिए। लोकां कहना जवाई लब्भा इंग्लैंड वाला घवाऊगा ते ना ओला ना कोई पड़दा बीजी ना कोई मुंडे नू वैल आ। कितें मुंडा राजा वा राजा ते दूजी गल नाले ओह आप घर चल के आई आ। ठीक आ नाले मैनू अपनी भैण दे सुभा दा पता वा ओह किदां दी आ। देख दविंदर वड्डियां दियां डिमांडां बड़ियां आंदियां। कल नू गड्डी गुड्डी मंगने ही नहीं देन जोगे गड्डी। ओ बीजी क्यों टेंशन लेंदे हाँ मैं जो हैगी आ। एदां दी टेंशन ना लो घर बणिया सब कुछ महाराज दी कृपा नाल उहनां दे कोल आ। उहनां नू ते बस कुड़ी चाहीदी आ जिहड़ी कम कार सांभे घर दा कम कार करे। ठीक आ इहो जी टेंशन ना तुसीं लो। चलो करांगे घरदिआं नाल सलाह भी की वीर ओहदे बोलदे आ। चलो बीजी कर लो सलाह तुसीं पर उहनां वी मुंडा 10 दिनां च विआहुणा वा उहदी छुट्टी थोड़ी आ। ते नाले मम्मी सुन मेरी गल बीजी सुख भी ते अपनी थोड़ी जी समझदार आ। नहीं भैणा मैं इहो ते ते मैं आखण डही आ आहो वी साडी कुड़ी मधरी आ होर ना नक्क ना बुल वट्टण। वो कर गई हाँ उदां वो ते मेरे नाल पक्ष ते पूरी कर गई आ। मैं ते तुहाडे मूंह सुनना चाहुंदी हाँ ते तुसीं हुण वीर होणा ना सलाह करके ते मैनूं दस दो ढाईए फट करो जे करना ते। ओ बीजी आउंदे ही कुड़ी मिल पई ही इत्थे ते कुड़ी उहने वेखी आ। इह ना तुसीं टेंशन लो ते तुसीं अपनी सलाह कर लो मन ते मैनूं दस दिओ। चलो ठीक आ। हाँ मैं की कर डे करना की आ वेखन डई हाँ भी अलमारी च किन्ना खलारा पाया वा। तू तो सारे नवे कपड़े घरे ला ले आ ते गंदे करके बारी च ओदा ही टंग दिते पा के फिर तो मम्मी धोने किन्ने इतने पर जेड़ा मेरे हाथ आता मैं पा लेना है। तो पुत इदा थोड़े करीदा भी नवे लीड़े ला ला घर टंग पा लो। सारे कपड़े ते शर्टा वे किदा गुस्सू मुस्सू करके ते बारी दे विच वड़ियां। चलो कोई नहीं हुण आ गई है ना मेरी मम्मी इन्हें सारे धो देने हैं। मैं तो कर ही लूंगी पर जो वांडे वाला लीड़ा 2-4 बारी घरे पा के तुरे फिरिए ना वो डुस जी नहीं रह जाती मुड़ के। ओदे मम्मी कोई गल नहीं लेटे कपड़े तो कोई गल नहीं अं तो रोटी तो भी कई बार भुखे रहे हैं। ज्यादा दुख तो मैंने उदो लगता ही जो पापा ठंडी रोटी खाते हाथ से रख के ते ठंडी रोटी होर मम्मी गर्म करके किन्ने देनी ही मैं तो गर्म करके भी खवानी ही नालों नाल पकदी पकदी वो फिर तुही खवाने ही ना ते मम्मी तां वी चाची ने थोड़ी खवानियां ही नक ते नहीं ही चढ़दी ते पिछों ठंडी रोटी खा लेंदे रहे। ते होर फिर खानी पैणी जो भुख लगी। मैं सगो उदन कहा मैं पापा ठंडी रोटी खा डे लिया मैं गर्म करदा कहिंदे कोई गल नहीं मेरा दिल लगन वास्ते कहिंदे एदा मजा आउंदा वा। इन्नी भी की जेदा भी एक फोन भी नहीं लाया जे इन्नी लोड़ होवे बंदे नूं इन्नी कमी महसूस कर दिया वा ते जेदी गाड़ी रख छड़नी। चल छड़ इन्हां गल्लां नूं बीजी बुलाउण डे ही तैनूं बाहर। मैनू हाँ पूछन डे ही ते मैं हाँ बारे गया कि गल सुन ला की कहिंदे। ठीक अच्छा वो जी पैली तू करा के आई अपने ना वो इंतकाल हो गई है। हो गई नहीं हाँ गुस्सा जहा कि करके विखाल दी हाँ मैं तेन गल दसा तू हर गल ते मेरे तक कर लेनी गुस्सा हुण चलो होई गल बीती छड्डो उहनूं तू पैली लै आई तो गुस्से नूं त्याग दे। ठीक है मैं कोई अपने वास्ते नहीं कहा भी पैली मेरे नाल आ दे तेरे मुंडे वास्ते ही मैं कहा ही। ठीक है भी घर घर च आजूगी तो वो 4 साल वध जाणगे और मैं कि पैली उपर लैके जानी आ। गल गुस्से दी नहीं आ गल हक दी ही किते ना किता मेरा तुहाडे ते तुहाडा मेरे ते हक ही। पर मैं वेख्या वा कि तुसीं सिर्फ और सिर्फ पैली नूं अगे रख्या जे मैं ना पैली लैके आउंदी
तो फिर तुम मैंने स्वीकार कर लेना ही। तुम एक बार भी मेरे पिछे फोन नहीं लाया कि प्रीति चल आ जा घर, कई गल्लां बातां हो जांदियां वा। तुम तो की बीजी ने भी नहीं कहा, तो सच पुछते हो ना। इंज लगता कि जिदा अपने विच कोई रिश्ता है ही नहीं आ, सिर्फ आ पैली विच काहे फस के बह गई आ। ये जमीन ने साडे रिश्ते नूं खा ही लिया वा, तुहानूं नहीं लगता? ये तेरी सोचण शक्ति आ, ये तेरी सोच वा, तेरी मत वा कि मैं पैली नूं अगे रखिया वा। इन्ने चिर विआह हो गया साडे नूं, 20 साल पहलां नहीं मैं कदी कुछ कहता, हुण मैं वह कहा वा जो साडे हक च बनता, साडा हक ही वो साडे मुंडे दा हक ही। अगे ये नहीं आ कि मैं बड़ा दिल का मारा वा, तेन करना तेन क्या तेन मैं उदो ही कहना भी लैके आ। ਕਿਹੜੇ ਹੱਕ ਦੀਆਂ ਗੱਲਾਂ ਕਰਨ ਦੇ ਜੀ? ਆ ਪੈਲੀ ਦਾ ਹੱਕ ਲੈਂਦੇ ਲੈਂਦੇ ਨਾ ਤੁਸੀਂ ਆਪਣੇ ਸਾਰੇ ਹੱਕ ਖੋਤੇ ਆ। ਆਪਣਾ ਰਿਸ਼ਤਾ ਹੀ ਮਾਰ ਦਿੱਤਾ, ਧੱਕੇ ਮਾਰ ਕੇ ਘਰੋਂ ਹੀ ਕੱਢ ਦਿੱਤਾ, ਤੇ ਅਜੇ ਵੀ ਹੱਕ ਦੱਸਣ ਡਏ ਹੋ? ਤੇ ਸੱਚ ਪੁੱਛੋ ਨਾ, ਮੈਂ ਸਿਰਫ ਆਪਣੇ ਪੁੱਤ ਦਾ ਕਰਕੇ ਆਈ ਹਾਂ, ਗਿਆ ਸੀ ਮੈਨੂੰ ਦੋ ਵਾਰੀ ਮਿਲਣ, ਉਹਦੇ ਮੂੰਹ ਵੱਲ ਵੇਖਿਆ ਨਹੀਂ ਜਾਂਦਾ। ਨਹੀਂ ਤਾਂ ਇੰਜ ਲੱਗਦਾ ਸੀ ਕਿ ਇੱਥੇ ਮੇਰੀ ਕਿਸੇ ਨੂੰ ਲੋੜ ਹੀ ਨਹੀਂ ਆ। ਜਿਹਦੇ ਕਰਦਾ ਸੀ ਵੀ ਜ਼ਮੀਨ ਹੀ ਦੇ ਦਾਂ ਤੁਹਾਨੂੰ, ਤੇ ਆਪ ਰਵਾਂ ਆਪਣੀ ਮਾਂ ਦੇ ਕੋਲ ਹੀ। ਤੁਸੀਂ ਕੀ ਸਮਝਦੇ ਹੋ ਕਿ ਮੈਨੂੰ ਉੱਥੇ ਦੋ ਟਾਈਮ ਦੀ ਰੋਟੀ ਨਹੀਂ ਨਸੀਬ ਹੋਣੀ, ਕਿ ਜਾਂ ਮੇਰੇ ਜੋਗਾ ਉਹਨਾਂ ਕੋਲ ਖਰਚਾ ਨਹੀਂ ਹੈਗਾ? ਆਹ ਗਲਤ ਵਾ, ਤੂੰ ਮੈਨੂੰ ਸਮਝ ਹੀ ਨਹੀਂ ਪਾਈ। ਠੀਕ ਆ, ਮੈਂ ਤੈਨੂੰ ਫਿਰ ਵਾਰ ਵਾਰ ਉਹੀ ਕਹੀ ਜਾਂਦਾ ਵੀ ਤੇਰੇ ਘਰਦਿਆਂ ਨੇ ਕਿਹਾ ਸੀ ਇਹ ਜ਼ਮੀਨ ਤੁਹਾਡੀ ਆ, ਤੁਹਾਡੀ ਆ, ਜਦੋਂ ਮਰਜ਼ੀ ਲੈ ਲਿਓ। ਅਤੇ ਮੈਂ ਸੋਚਿਆ ਕਿ ਚੱਲ ਮੁੰਡੇ ਦੇ ਚਾਰ ਸਿਆਰ ਬਣ ਜਾਣਗੇ, ਮੈਂ ਉਹਦੇ ਬਾਰੇ ਸੋਚਿਆ, ਮੈਨੂੰ ਹੋਰ ਕੋਈ ਇਹਦੇ ਵਿੱਚ ਕੋਈ ਲਾਲਚ ਨਹੀਂ, ਕੋਈ ਸੰਕਾ ਨਹੀਂ ਆ ਇਸ ਚੀਜ਼ ਦਾ। ਜੇ ਮੇਰੇ ਘਰਦਿਆਂ ਕਿਹਾ ਸੀ ਤੇ ਥੋੜੀ ਵੇਟ ਕਰ ਲੈਣੀ, ਖਰੇ ਪੂਰੀ ਦੀ ਪੂਰੀ ਤੁਹਾਡੇ ਨਾਂ ਕਰ ਹੀ ਦਿੰਦੇ, ਫਿਰ ਇੰਨਾ ਖਲਾਰਾ ਪਾਉਣ ਦੀ ਕੀ ਲੋੜ ਸੀ? ਤੁਸੀਂ ਤੇ ਉਹ ਵਿੱਚ ਰਾਜਵੀਰ ਲੈਣ ਦਾ, ਮੇਰਾ ਭਰਾ ਵਾ, ਮੇਰਾ ਭਰਾ ਵਾ, ਉਹ ਆਪਣੇ ਨਹੀਂ ਬਣਦੇ, ਉਹ ਤੇ ਫਿਰ ਸੱਤ ਬਗਾਨਾ ਵਾ। ਪਰ ਨਹੀਂ, ਤੂੰ ਮੈਨੂੰ ਸਮਝ ਨਹੀਂ ਸਕਦੀ, ਤੂੰ ਸਮਝਦੀ ਕਿ ਮੈਂ ਦੁਸ਼ਮਣ ਵਾਂ। ਠੀਕ ਹੈ, ਜੇ ਮੈਂ ਇਹੋ ਕੰਮ ਕਰਨਾ ਹੁੰਦਾ ਨਾ ਤੇ ਜਦੋਂ ਨਹੀਂ ਤੂੰ ਆਈ ਕਦੇ ਦੀ ਕੱਢ ਦਿੰਦਾ, ਉਦੋਂ ਨਹੀਂ ਮੰਗਾਉਂਦਾ ਪੈਲੀ ਵੀ ਹੁਣੇ ਲੈ ਕੇ ਆ। ਪਰ ਨਹੀਂ, ਜਨਾਨੀ ਦੀ ਜਿਹੜੀ ਮੱਤ ਹੁੰਦੀ ਨਾ ਉਹ ਇੱਦਾਂ ਦੀ ਹੁੰਦੀ ਆ, ਉਹ ਸਮਝਦੀ ਜਿਹੜਾ ਸਮਝਾਉਂਦਾ ਨਾ ਉਹ ਦੁਸ਼ਮਣ ਵਾ। ਜੇ ਕੱਢਿਆ ਨਹੀਂ ਤੇ ਕਦੀ ਨਾਲ ਲਾ ਕੇ ਵੀ ਨਹੀਂ ਨਾ ਰੱਖਿਆ, ਮੈਨੂੰ ਤਾਂ ਕਦੀ ਮਹਿਸੂਸ ਹੀ ਨਹੀਂ ਹੋਇਆ, ਪਤਾ ਹੀ ਨਹੀਂ ਆ ਕਿ ਮੇਰੇ ਲਾਗੇ ਦੋ ਘੜੀਆਂ ਬਹਿ ਕੇ ਉਹ ਚਾਰ ਗੱਲਾਂ ਮੋਹ ਤੇਰੀਆਂ ਜ਼ਿੰਦਗੀ 'ਚ ਕਦੀ ਤੂੰ ਕੀਤੀਆਂ ਵੀ ਕਿ ਨਹੀਂ। ਰਿਸ਼ਤਾ ਸਿਰਫ ਪਿਆਰ ਦਾ ਭੁੱਖਾ ਹੁੰਦਾ, ਜ਼ਮੀਨਾਂ ਪੈਸਿਆਂ ਦਾ ਨਹੀਂ। ਇੱਕ ਬੰਦਾ ਨਾਲ ਹੋਵੇ ਨਾ ਤੇ ਜਨਾਨੀ ਕੋਈ ਵੀ ਔਕੜ ਕੱਟ ਲੈਂਦੀ ਹੈ, ਪਰ ਜਦੋਂ ਆਪਣਾ ਬੰਦਾ ਹੀ ਮੂੰਹ ਫੇਰ ਜੇ ਨਾ ਤਾਂ ਸਾਹ ਲੈਣਾ ਵੀ ਔਖਾ ਹੋ ਜਾਂਦਾ। ਬਾਕੀ ਰਹੀ ਗੱਲ ਰਾਜਵੀਰ ਦੀ, ਉਹਦੇ ਤਾਂ ਪਿੱਛੇ ਹੀ ਪੈ ਗਿਆ ਸਾਰਾ ਪਰਿਵਾਰ ਹੱਥ ਹੋ ਕੇ। ਜੋਬਨ, ਕੱਲ੍ਹ ਤੁਹਾਡੇ ਮਗਰੋਂ ਪਰਮਜੀਤ ਆਈ ਸੀ। ਆਹ ਦੱਸਿਆ ਮੈਨੂੰ ਬੀਜੀ ਨਾਲ ਚਾਹ ਪਾਣੀ ਪੀ ਕੇ ਛੇਤੀ ਚੱਲ ਗਈ। ਉਹ ਛੇਤੀ ਤੇ ਜੋਬਨ ਉਹਨੇ ਜਾਣਾ ਸੀ, ਮੁੰਡਾ ਜੀ ਬਾਹਰੋਂ ਆਇਆ ਵਾ ਤੇ ਆਇਆ ਵੀ ਦਸਾਂ ਦਿਨਾਂ ਵਾਸਤੇ ਹੀ ਉਹ, ਤੇ ਉਹ ਇੰਨੀ ਗੱਲ ਕਹਿੰਦੀ ਵੀ ਦਸਾਂ ਦਿਨਾਂ ਦੇ ਵਿੱਚ ਵਿੱਚ ਰਿਸ਼ਤਾ ਕਰਨਾ ਵਾ, ਤੇ ਮੈਂ ਸੋਚਿਆ ਮੈਨੂੰ ਆਂਦੀ ਵਿਚੋਲਣ ਬਣਾ, ਮੈਂ ਸੋਚਿਆ ਬਾਹਰੋਂ ਜੀ ਕੁੜੀ ਲੱਭਣੀ ਆ ਤੇ ਕੁੜੀ ਆਪਣੇ ਘਰ ਜੂ ਹੈਗੀ ਆ, ਸੁੱਖ ਦਾ ਰਿਸ਼ਤਾ ਕਰਾ ਦਿੰਦੇ ਆ, ਨਾਲੇ ਆਪਣੀ ਸੋਭਾ ਸੋਭਾ ਦੀ ਸੋਭਾ। ਮੇਰੀ ਗੱਲ ਸੁਣ, ਮੁੰਡਾ ਬਾਹਰੋਂ ਆਇਆ, ਦੂਜੀ ਗੱਲ ਜ਼ਮੀਨ ਜਾਇਦਾਦ ਵਾਲਾ ਹੋਣਾ, ਸਾਡੀ ਸੁੱਖ ਪਸੰਦ ਆ ਜੂ ਉਹਨੂੰ। ਲੈ ਸੁੱਖ ਪਸੰਦ ਆਈ ਤੇ ਅਗਲੀ ਕਹਿ ਕੇ ਗਈ ਆ, ਉਹ ਤੇ ਵੇਖ ਕੇ ਗਈ ਕੁੜੀ ਨੂੰ, ਕਹਿੰਦੀ ਸਮੁੰਦਰ ਦਾ ਕੀ ਆ, ਨੈਣ ਨਕਸ ਤਿੱਖੇ ਅਕਲ ਹੋਣੀ ਚਾਹੀਦੀ ਆ, ਕੁੜੀ ਕੰਮ ਕਾਰ ਵਾਲੀ ਹੋਣੀ ਚਾਹੀਦੀ, ਕੰਮ ਕਾਰ ਘਰ ਦਾ ਸਾਂਭ ਲੇ। ਤੇ ਫਿਰ ਸੁਣ ਮੇਰੀ ਗੱਲ, ਇਹ ਗੱਲ ਤੇ ਫਿਰ ਵੀਰ ਨੇ ਕਰਨੀ ਪੈਣੀ ਆ। ਇਹ ਹੁਣ ਤੁਸੀਂ ਸਲਾਹ ਆਪੇ ਹੀ ਕਰ ਲਓ, ਮੈਂ ਤਾਂ ਹੀ ਤੁਹਾਡੇ ਨਾਲ ਗੱਲ ਸਿੱਧੀ ਜੀ। ਕੰਨੀ ਆਵਾਜ਼ ਪਾਉਣੀ ਬੀਜੀ ਦੇ, ਬੀਜੀ ਦੇ ਤੇ ਪਾਈ ਆ, ਹੁਣ ਤੁਸੀਂ ਆਪੇ ਬਹਿ ਕੇ ਤੇ ਸਲਾਹ ਕਰ ਲਓ। ਕੁੜੀ ਇੰਗਲੈਂਡ ਚਲ ਜੂਗੀ ਤੇ ਕੀ ਪਤਾ ਕਿਤੇ ਸਾਡੀ ਵੀ ਸੁਣੀ ਜਾਵੇ। ਚੱਲ ਵੇਖਦੇ ਹਾਂ ਦਵਿੰਦਰ, ਪਤਾ ਕੀ ਹੁੰਦਾ ਵਾ, ਇਹੋ ਜਿਹਾ ਕੰਮ ਬੜਾ ਸੋਚ ਸਮਝ ਕੇ ਕਰਨਾ ਪੈਂਦਾ, ਰਿਸ਼ਤੇਦਾਰੀ ਦਾ ਮਾਮਲਾ ਵਾ। ਠੀਕ ਆ, ਤੇ ਬਾਕੀ ਬਹੁਤੀ ਗੱਲ ਵੀਰ ਘਰੇ ਹੋਣਾ, ਮੈਂ ਪੁੱਛ ਲੈਂਦਾ। ਚੱਲ ਕੋਈ ਨਹੀਂ ਵੀਰ ਜੀ ਨਾਲ ਕਰ ਲਓ ਗੱਲ ਤੁਸੀਂ। ਵੀਰ ਜੀ ਆਈ ਗੱਲ ਹੈ, ਵੀਰ ਜੀ ਗੱਲ ਸੁਣਿਓ ਮਾੜੀ ਜੀ, ਚੱਲੇ ਕਿਤੇ ਨਹੀਂ? ਆਹੋ ਮੈਂ ਥੋੜ੍ਹਾ ਬਾਹਰ ਨੂੰ ਚੱਲਿਆ, ਮਾੜਾ ਆਇਓ ਗੱਲ ਕਰਨੀ ਘਰੇ ਬਹਿ ਕੇ ਤੁਹਾਨੂੰ। ਉਹ ਕਿਹੜੀ ਗੱਲ ਕਰਨੀ ਆ? ਆਜੋ ਕਰਦੇ ਕੋਈ, ਇੱਥੇ ਬਹਿ ਜਾਓ, ਮਾਤਾ ਸੁਣ ਲੂ। ਦੱਸ ਹੁਣ ਕਿਹੜੀ ਗੱਲ ਵਾ? ਵੀਰ ਜੀ ਗੱਲ ਹੈ ਨਾ ਵੀ ਇਹਦੀ ਭੈਣ ਆਈ ਕੱਲ੍ਹ ਕਿਤੇ, ਮੈਂ ਤਾਂ ਮਿਲਿਆ ਨਹੀਂ ਉਹਨੂੰ। ਅੱਛਾ, ਉਹ ਰਿਸ਼ਤਾ ਲੈ ਕੇ ਆਈ, ਮੁੰਡਾ ਇੰਗਲੈਂਡ 'ਚੋਂ ਆਇਆ ਵਾ, ਜ਼ਮੀਨ ਜਮਾਦ ਹੈਗੀ ਆ, ਮੁੰਡਾ ਇਕੱਲਾ ਇਕੱਲਾ। ਉਹ ਜਿਹੜੀ ਅਟਾਰੀ ਵਾਲੀ ਇਹਦੀ ਭੈਣ? ਹਾਂਜੀ ਹਾਂਜੀ, ਅਤੇ ਉਹ ਆਉਂਦੀ ਇਹਨੂੰ ਰਵਿੰਦਰ ਨੂੰ ਕਿਤੇ ਵੀ ਸੁੱਖ ਦਾ ਰਿਸ਼ਤਾ ਕਰਾ ਦਈਏ, ਮੁੰਡੇ ਨੂੰ ਦਸਾਂ ਦਿਨਾਂ 'ਚ ਮੁੜ ਜਾਣਾ ਵਾਪਸ, ਬਾਕੀ ਤੁਹਾਡੀ ਮਰਜ਼ੀ, ਦੇਖੋ ਕਿੱਦਾਂ ਕਰਨੀ ਆ।
सलाह माता ले लो। उन्होंने जमीन जमान बड़ी खुली आ। जमीन तो खुली आ पर आंदे कुड़ी पसंद आ सानू। अही इन्ने योग्य किथों है उहनां दे बुरख वी ऐडे वड्डियां दे ऐडे आ। माता उह आंदी उहनां लेना देना कुछ नहीं आ। पहिलां इदां ही आंदे हुंदे आ। नहीं मैनूं अपना जोबन तैनूं गल दसां इक मुंडा इंग्लैंड वा पैली पैली उहनां दी खुली आ। इन्ने वड्डियां नाल मत्था लाउण तों पहिलां ना सोचणा पैणा सानू इदां नहीं गल बणनी। ओ भाजी मेरे नाल ना इहो गल कीती आ वी सानू देण लैण दी भुख नहीं आ। कल मुंडा व्याह गया तो कुड़ी भी नाल लै जानी है। पता नहीं इतने रहना कि नहीं रहना। आंधी अही समान की करना वा इतने उल्ली लगनी समान भी। नहीं मैं गल मानता तेरी दविंदर पर इन्नी जमीन वा तो मुंडा इंग्लैंड वा तो अजे तक व्याह क्यों नहीं गया। भाजी अठी नौ साल ही आया मुंडा तो मुंडे अजक तुम पता मानते भी नहीं आना तो आख्या वा भी घर के रिश्ता हो जू तो कोई ओला पड़ता ना होगा। यद मतलब ये आ ਦਵਿੰਦਰ ਜੇ 7-8 ਸਾਲ ਹੀ ਆਇਆ ਤੇ ਮੁੰਡਾ ਥੋੜਾ ਵੱਡੀ ਉਮਰ ਦਾ ਵੀ ਹੋਣਾ ਵਾ। ਸੁਖ ਨੂੰ 2-4 ਸਾਲ ਵੱਡਾ ਹੋਊਗਾ ਤੇ ਸੁਖ ਵੀ ਵੇਖੋ ਨਾ ਸੁਖ ਨਾਲ। ਦਵਿੰਦਰ ਕੱਲ ਨੂੰ ਇਹ ਜ਼ਿੰਮੇਵਾਰੀ ਦਾ ਕੰਮ ਆ ਕੱਲ ਨੂੰ 100 ਪੰਗੇ ਨਾ ਪੈਣ ਉੱਤੇ ਸਿੱਧੇ। ਇਹ ਸੋਚ ਸਮਝ ਕੇ ਤੁਰੀ ਜਦੋਂ ਮੈਂ ਤੁਹਾਨੂੰ ਗਾਰੰਟੀ ਦੇਣ ਰਹੀ ਆ ਵੀ ਉਹਨੇ ਕੁੜੀ ਵੇਖ ਲਈ ਆ ਤੇਰੀ ਗਾਰੰਟੀ ਉਹਦੇ ਆਪ ਵੇਖ ਕੇ ਗਈ ਆ ਵੀ ਕੁੜੀ ਕੰਮਕਾਰ ਵਾਲੀ ਚਾਹੀਦੀ ਆ। ਤੇਰੀ ਭੈਣ ਦੀ ਗਾਰੰਟੀ ਵੀ ਚਾਹੀਦੀ ਆ ਕਦੀ ਤੇਰੀ ਗਾਰੰਟੀ ਨਾਲ ਨਹੀਂ ਗੱਲ ਬਣਨੀ ਕਿਉਂਕਿ ਕੁੜੀ ਨੇ ਜਾਣਾ ਵਾ ਅਗਲੇ ਦੇ ਘਰ ਉਹਨਾਂ ਦੀ ਗਾਰੰਟੀ ਜ਼ਰੂਰੀ ਆ ਕੱਲ ਨੂੰ 100 ਮੁੰਡੇ ਨੇ ਚੱਲ ਜਾਣਾ ਹੋ ਸਕਿਆ ਕੁੜੀ ਨੂੰ ਨਾ ਖੜੇ ਫਿਰ ਨਹੀਂ ਖੜੂ ਕਿਉਂ ਨਾ ਖੜੂ ਅੱਜ ਕੱਲ ਏਦਾਂ ਬੜਾ ਹੁੰਦਾ ਕੁੜੀਆਂ ਇੱਥੇ ਰਹਿੰਦੀਆਂ ਮੁੰਡੇ ਚੱਲ ਜਾਂਦੇ ਉਹਨੇ ਲੈ ਜੋਬਨ ਅਸੀਂ ਕਿਹੜਾ ਸੋਚ ਕੇ ਰੱਖਿਆ ਸੀ ਵੀ ਅਸੀਂ ਸੁੱਖ ਇੰਗਲੈਂਡ ਵਾਲੇ ਨਾਲ ਵਿਆਹਣੀ ਆ। ਖੜੂਗਾ ਤਾਂ ਵੀ ਠੀਕ ਆ ਨਾ ਖੜੂਗਾ ਤੇ ਤਾਂ ਵੀ ਠੀਕ ਆ। ਪਤਾ ਕਿਉਂ ਥੋੜੀ ਜਾਇਦਾਦ ਆ ਪੈਸਾ ਤੇ ਹੈਗਾ ਕਿ ਨਹੀਂ ਤੇ ਨਾਲੇ ਅਗਲੀ ਘਰ ਚੱਲ ਕੇ ਆਈ ਆ ਕੋਈ ਕੱਲ ਨੂੰ ਲਾਮਾ ਮਾਤਾ ਤੂੰ ਕੀ ਕਹਿੰਦੀ ਤੇ ਬਣਾਗੇ ਮਾਤਾ ਤੇਰੀ ਕੀ ਸਲਾਹ ਹੋ ਜਿੱਦਾਂ ਕਰਨਾ ਤੁਸੀਂ ਕਰ ਲੋ ਬਾਕੀ ਗੱਲ ਸੁਣੋ ਤੁਸੀਂ ਦੋਵੇਂ ਜਾਣੀਆਂ ਨਾ ਦਰਾਣੀ ਜਠਾਣੀ ਸੁਖ ਨੂੰ ਬਿਠਾ ਕੇ ਤੇ ਉਹਨੂੰ ਦੱਸ ਦਿਓ ਉਹਦੀ ਵੀ ਰਾਇ ਲੈ ਲਿਓ ਕੀ ਆਂਦੀ ਆ। ਨਹੀਂ ਬੱਚੇ ਨੂੰ ਦੱਸਣਾ ਚਾਹੀਦਾ ਵਾ ਤੁਸੀਂ ਵੀ ਕਰਾ ਭਾਬੀ ਨੂੰ ਪੁੱਛ ਲਿਓ ਠੀਕ ਆ ਕੱਲ ਨੂੰ 100 ਗੱਲ ਹੁੰਦੀ ਆ। ਬਾਕੀ ਭਾਜੀ ਉਹਨੇ ਇਹ ਵੀ ਗੱਲ ਆਖੀ ਆਂਦੀ ਜੇ ਕੁੜੀ ਤੁਹਾਡੀ ਪੜਦੀ ਆ ਨਾ ਤੇ ਅਸੀਂ ਕੋਰਸ ਵੀ ਕਰਾ ਲਾਂਗੇ। ਚਲੋ ਭਾਜੀ ਕੋਈ ਨਹੀਂ ਤੁਸੀਂ ਬਰਾਤ ਦੀ ਸੇਵਾ ਪਾਣੀ ਕਰਦੇ ਹੋ ਰੱਜ ਕੇ ਤੇ ਅਸੀਂ ਕਿਹੜਾ ਕੋਈ ਕੁੜੀ ਨੂੰ ਦੇਣਾ ਲੈਣਾ ਵਾ ਬਰਾਤ ਟੌਰ ਨਾਲ ਸਾਂਭ ਲਾਂਗੇ। ਚਲੋ ਬਾਕੀ ਭਾਬੀ ਤੇਰੀ ਨੂੰ ਦੱਸਣ ਦੀ ਜ਼ਰੂਰਤ ਨਹੀਂ ਆ ਆਹ ਤੂੰ ਹੀ ਕਰਨਾ ਜੋ ਕਰਨਾ ਮੈਂ ਕਰਨਾ ਉਹਦੀ ਕੋਈ ਮਤਲਬ ਨਹੀਂ ਆ। ਠੀਕ ਆ ਚਲੋ ਵੀਰ ਜੀ। ਉਦਾਂ ਭਾਬੀ ਰਾਜਵੀਰ ਦਾ ਵੀ ਹੁਣ ਜੀ ਨਹੀਂ ਲੱਗਦਾ ਹੋਣਾ ਤੇ ਵਾਵਾ ਦਿਨ ਰਹਿ ਏ ਜੇ। ਇਹ ਤੇ ਹੈ ਹੀ ਆ ਘਰ ਦੇ ਵਿੱਚ ਇੰਨਾ ਕੋਈ ਪਰਿਵਾਰ ਨਹੀਂ ਨਾ ਜਦੋਂ ਮੈਂ ਜਾਂਦੀ ਹਾਂ ਨਾ ਤੇ ਤੈਨੂੰ ਪਤਾ ਮੈਂ ਤੇ ਮੰਮੀ ਗੱਲਾਂ ਬਾਤਾਂ ਕਰਦੇ ਰਹਿੰਦੇ ਹਾਂ ਤੇ ਕਿੰਨੀ ਕਿੰਨੀ ਰਾਤ ਤੱਕ ਉਹ ਸਾਡੇ ਨਾਲ ਹੀ ਬੈਠਾ ਰਹਿੰਦਾ ਸਾਡੇ ਕਮਰੇ 'ਚ ਹੀ। ਰਾਜਵੀਰ ਕੀ ਕਰਦਾ ਹੁਣ? ਪੜ੍ਹਦਾ ਹੀ ਅਜੇ। ਅੱਛਾ ਹਾਂ ਇਹ ਆ ਵੀ ਚਲੋ ਜਦੋਂ ਮੈਂ ਆ ਜਾਂਦੀ ਹਾਂ ਰਹਿ ਕੇ ਇਸ 'ਤੇ ਬੰਦਾ ਕਰਦਾ ਹੀ ਆ ਥੋੜ੍ਹਾ ਬਹੁਤਾ ਨਾਲੇ ਉਹਦਾ ਤਾਂ ਉੱਦਾਂ ਵੀ ਸ਼ੁਰੂ ਤੋਂ ਮੇਰੇ ਨਾਲ ਮੋਹ ਤਾਂ ਇਹ ਬੜਾ ਵਾ। ਰਾਜਵੀਰ ਤਾਂ ਫਿਰ ਵੀ ਬਾਹਰ ਬੂਹਰ ਚੱਲ ਜਾਂਦਾ ਵਾ ਮਾਸੀ ਜੀ ਵਿਚਾਰੇ ਇਕੱਲੇ ਆ। ਕੀ ਕਰਨਾ ਫਿਰ ਹੁਣ? ਲੈ ਹਾਂ ਦੱਸ ਤੁਸੀਂ ਮੈਨੂੰ ਚੰਗਾ ਇੱਥੇ ਹੀ ਮਿਲ ਪਈਆਂ ਦੋਵੇਂ ਜਾਣੀਆਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ ਮੈਂ। ਆ ਜਾ ਦਵਿੰਦਰ ਬਹਿ ਜਾ ਤੈਨੂੰ ਕਿਹੜੀ ਗੱਲ ਕਰਨੀ? ਗੱਲ ਇਹੀ ਕਰਨੀ ਆ ਪਤਾ ਹੀ ਆ ਕੱਲ੍ਹ ਪਰਮਜੀਤ ਆਈ ਸੀ। ਹਾਂ ਸੁੱਖ ਵੱਲ ਵਧਾਈ ਬਣੀ ਆ। ਮੇਰੇ ਵੱਲ ਵਧਾਈ? ਆਹੋ ਮੁੰਡਾ ਇੰਗਲੈਂਡ ਵਾਲਾ ਮਿਲ ਗਿਆ ਇਹਨੂੰ ਰਿਸ਼ਤਾ ਮੰਗਦੇ ਅਗਲੇ। ਲੈ ਭਾਬੀ ਮੁੰਡਾ ਸਮਾਨ ਤੋਂ ਡਿੱਗਾ ਆ। ਸਮਝਣਾ ਮੁੰਡਾ ਉੱਤੋਂ ਹੀ ਡਿੱਗਾ ਵਾ ਤੇਰੇ ਤੇ ਭਾ ਖੁੱਲ ਗਏ ਸੁੱਖ। ਦਵਿੰਦਰ ਸਿੱਧੀ ਸਿੱਧੀ ਗੱਲ ਦੱਸ ਕੀ ਗੱਲ ਆ? ਲੈ ਨੀ ਫਿਰ ਸੁਣ ਲਾ ਕੱਲ ਮੇਰੀ ਭੈਣ ਨਹੀਂ ਆਈ ਉਹਦਾ ਮੁੰਡਾ ਆਇਆ 10 ਦਿਨ ਵਾਸਤੇ ਛੁੱਟੀ ਉਹ ਵੀ ਇੰਗਲੈਂਡ ਤੋਂ। ਪਰਮਜੀਤ ਦਾ? ਆਹੋ ਉਹਨੇ ਆਪਣੇ ਮੂੰਹ ਰਿਸ਼ਤਾ ਮੰਗਿਆ ਕੁੜੀ ਦਾ ਕੁੜੀ ਤੇ ਉਹਨੂੰ ਪਸੰਦ ਹੀ ਬੜੀ ਆਈ ਆ ਸਾਡੀ ਕੁੜੀ ਦੀ ਤੇ ਕਿਸਮਤ ਉੱਗੜ ਗਈ ਰਾਜ ਕਰੂਗੀ ਰਾਜ ਸੁੱਖ ਹੁਣ ਤੇ ਤੈਨੂੰ ਰਾਜ ਕਰਨ ਦੀ ਜ਼ਰੂਰਤ ਆ ਉੱਥੇ। ਜਾ ਭਾਬੀ ਕਿਉਂ ਮਜ਼ਾਕ ਜੇ ਕਰੀ ਜਾਨੀ ਆ ਨਾ ਵੇਖ ਖਾਵਾ ਨਾ ਮੰਗਣੀ ਸਿੱਧਾ ਵਿਆਹ ਤੇ ਆ ਗਈ ਆ। ਨਹੀਂ ਮੈਂ ਤੇ ਘਰਦਿਆਂ ਨੂੰ ਵੀ ਮਨਾ ਲਿਆ ਵਾ ਮੰਗਣੀ ਤਾਂ ਹੁਣ ਬਾਅਦ ਚ ਹੀ ਕਰਾਂਗੇ ਘਰਦਿਆਂ ਨੂੰ ਸਾਰਿਆਂ ਨੂੰ ਪੁੱਛ ਲਿਆ ਵਾ ਨਾਲੇ ਪ੍ਰੀਤ ਨੂੰ ਕਿਹੜਾ ਭੁਲੇਖਾ ਵਾ ਇਹਨੇ ਤਾਂ ਮੁੰਡਾ ਵੇਖਿਆ ਵੀ ਆ। ਵੇਖਿਆ ਤਾਂ ਹੈਗਾ ਵਾ ਦਵਿੰਦਰ ਪਰ ਉਹ ਗੱਲ ਨੂੰ ਟਾਈਮ ਹੋ ਗਿਆ ਘੱਟੋ ਘੱਟ ਅੱਜ ਤੋਂ 10 ਸਾਲ ਪਹਿਲਾਂ। ਮੁੰਡਾ ਤੇ ਸੋਹਣਾ ਸੁਨੱਖਾ ਵਾ ਇਹਦੇ ਨਾਲ ਉਹ ਲੰਬਾ ਹੀ ਆ ਥੋੜਾ ਕੋਈ ਗੱਲ ਨਹੀਂ ਉਹ ਆਂਦਾ ਕੁੜੀ ਪਸੰਦ ਆ ਮੈਨੂੰ ਜਿੱਥੇ ਉਹਦੀ ਮਾਂ ਨੇ ਕਹਿਤਾ ਉੱਥੇ ਹੀ ਉਹਨੇ ਰਿਸ਼ਤਾ ਕਰ ਲੈਣਾ ਵਾ ਤੇ ਚੱਲ ਉਹਨੇ 10 ਦਿਨਾਂ ਦੇ ਵਿੱਚ ਵੇਚ ਜਾਣਾ ਨਹੀਂ ਨਾਲੇ ਜੱਗ ਦੀ ਸੋਭਾ ਪਿੰਨਣਾ ਨਾ ਕੈਨੇਡਾ ਵਾਲੇ ਨਾਲ ਵਿਆਹੀ ਆ। ਪਰ ਦਵਿੰਦਰ 10 ਦਿਨ ਦੇ ਵਿੱਚ ਅਸੀਂ ਕਿੱਦਾਂ ਤਿਆਰੀ ਕਰਾਂਗੇ? ਕਰ ਲੈਣੀ ਤਿਆਰੀ ਉਹ ਆਂਦੇ ਸਾਨੂੰ ਕੁਛ ਨਹੀਂ ਚਾਹੀਦਾ ਸਿਰਫ ਸਾਨੂੰ ਕੁੜੀ ਚਾਹੀਦੀ ਕੰਮਕਾਰ ਵਾਲੀ ਬਸ। ਪਰ ਭਾਬੀ ਜਿਹੜਾ ਮੁੰਡਾ ਬਾਹਰੋਂ ਆਇਆ ਵਾ ਪੱਕਾ ਹੋਇਆ ਵਾ ਉਹਨਾਂ ਨੂੰ ਇੰਨੀ ਕਾਹਲੀ ਕਾਹਦੀ ਆ ਵੀ 10 ਦਿਨਾਂ 'ਚ ਵਿਆਹ ਕਰਕੇ ਚਲ ਜਾਈਏ? ਭਲਾ ਮੁੰਡਾ ਤਾਂ ਨਹੀਂ 12 ਸਾਲ ਹੀ ਆਇਆ ਵਾ ਮੈਂ ਭਾਜੀ ਨਾਲ ਵੀ ਗੱਲ ਕੀਤੀ ਸੀ ਠੀਕ ਆ
ਉਹ ਤੈਨੂੰ ਪਤਾ ਅੱਜ ਕੱਲ ਦੇ ਛੋਕਰੇ ਮੰਨਦੇ ਨਹੀਂ ਉਹ ਆਪਣੀ ਉਮਰ ਨਹੀਂ ਵੇਂਦੇ ਤੇ ਆਂਦੇ ਵੀ ਬਾਹਰ ਹੀ ਜਾਣਾ ਫੇਰ ਉਹਦੀ ਮਾਂ ਨੇ ਹੁਣ ਇੱਕੋ ਗੱਲ ਧਾਰੀ ਆ ਵੀ ਮੈਂ ਪੁੱਤ ਵਿਆਹ ਕਰਕੇ ਹੀ ਘੱਲਣਾ ਹੀ ਤੈਨੂੰ ਪਰ ਦਵਿੰਦਰ ਮੁੰਡਾ ਆਪਣੀ ਸੁੱਖ ਨਾਲ ਥੋੜਾ ਸਿਆਣਾ ਹੋਣਾ ਕਿਉਂਕਿ ਅੱਜ ਤੇ 10 ਸਾਲ ਪਹਿਲਾਂ ਹੀ ਸਿਆਣਾ ਸੀ ਉਹ ਮੈਂ ਸਾਰੀ ਗੱਲ ਕਰ ਲਈ ਆ 2-4 ਸਾਲ ਦਾ ਫਰਕ ਹੈਗਾ ਵਾ ਤੇ ਕੋਈ ਗੱਲ ਨਹੀਂ ਆ ਧੀ ਪੁੱਤ ਸਿਆਣਾ ਹੋਵੇ ਤੇ ਉਹਨੂੰ ਬਹਿਣ ਖਲੋਣ ਦਾ ਵੀ ਪਤਾ ਹੁੰਦਾ ਵਾ ਨਹੀਂ ਦਵਿੰਦਰ 2-4 ਸਾਲ ਤਾਂ ਨਹੀਂ ਘੱਟੋ ਘੱਟ 8-9 ਸਾਲ ਦਾ ਫਰਕ ਆ ਇੰਨਾ ਕਿ ਤੇ ਮੈਨੂੰ ਵੀ ਪਤਾ ਵਾ ਨਹੀਂ ਚੱਲ ਮੁੰਡਾ ਵੇਖ ਹੀ ਲੈਣਾ ਤੁਸੀਂ ਮੈਂ ਕਿਹੜੀ ਇਹਨੂੰ ਖੂਜ ਧੱਕਾ ਦੇਣ ਲੱਗੀ ਆ ਮੈਨੂੰ ਦੁੱਪਰ ਆ ਰਹੀ ਆ ਫਿਰ ਵੀ ਸਾਡੀ ਨਣਾਨ ਆ ਕੱਲੀ ਕੱਲੀ ਚੱਲ ਮੈਂ ਆਪਣੀ ਭੈਣ ਨੂੰ ਦੱਸਦਾ ਕਿ ਪਰਮਜੀ ਦੇ ਇੱਥੇ ਤੇ ਸਾਰੇ ਮੰਨ ਗਏ ਤੁਸੀਂ ਤਿਆਰੀਆਂ ਕਰੋ ਭਾਬੀ ਆ ਕਿਦਾਂ ਦੀ ਗੱਲ ਹੋਈ ਵੀ ਮੈਂ ਟੋਮੇਟੋ ਵਿਆਹ ਕਰ ਦੇਣਾ ਨਾ ਕੋਈ ਸਲਾਹ ਨਾ ਕੋਈ ਮਸਲਾ ਨਾਲੇ ਉਹਨੂੰ ਤੇ ਮੈਂ ਕਦੇ ਵੇਖਿਆ ਵੀ ਨਹੀਂ ਹੁਣ ਉਹ ਨਿਕਾ ਜਾ ਹੁੰਦਾ ਵੇਖਿਆ ਸੀ ਕੀ ਪਤਾ ਕਿਦਾਂ ਦਾ ਤੇ ਕਿਦਾਂ ਦਾ ਨਹੀਂ ਨਾਲੇ ਦੁਨੀਆ ਤੇ ਮੁੰਡੇ ਇੰਨੇ ਵਿਗੜੇ ਅੱਜ ਕੱਲ ਮੈਨੂੰ ਕੀ ਪਤਾ ਉਹ ਕਿਦਾਂ ਦਾ ਵਾ ਤੇ ਕਿਦਾਂ ਦਾ ਨਹੀਂ ਭਲਾ ਵੇਖਣ ਤੋਂ ਬਿਨਾਂ ਸਾਰੇ ਨਹਾ ਕਿਦਾਂ ਕਰਤੀ ਸੁੱਖ ਚੰਗਾ ਤੇ ਮੈਨੂੰ ਵੀ ਨਹੀਂ ਲੱਗਣ ਡਿਆ ਇੰਨੀ ਕਾਹਲੀ ਕਾਹਲੀ ਦੇ ਕੰਮ ਨਾਲੇ 100 ਓਲੇ ਪੜਦੇ ਵੀ ਹੁੰਦੇ ਆ ਭਾਵੇਂ 100 ਵਾਲੀ ਰਿਸ਼ਤੇਦਾਰੀ ਦੇ ਵਿੱਚ ਹੋਵੇ ਜਿਹੜੇ ਰਿਸ਼ਤੇ ਆ ਨਾ ਇਹ ਬੜੇ ਨਾਜ਼ੁਕ ਜਿਹੇ ਹੁੰਦੇ ਆ ਬੜੇ ਨਾਪ ਤੋਲ ਕੇ ਇਹਨਾਂ ਨੂੰ ਮਿਲਣਾ ਚਾਹੀਦਾ ਵਾ ਨਾਲੇ ਮੈਨੂੰ ਤਾਂ ਉਦਾਂ ਹੀ ਬੜਾ ਡਰ ਲੱਗਦਾ ਪਤਾ ਨਹੀਂ ਕਿਉਂ ਮੇਰਾ ਮਨ ਨਹੀਂ ਮੰਨਦਾ ਪਰ ਹਾਂ ਗੱਲ ਦਾ ਮੈਨੂੰ ਨਹੀਂ ਜੇ ਭਾਬੀ ਪਤਾ ਮੈਂ ਨਹੀਂ ਜੇ ਵਿਆਹ ਵੀ ਹੋਈ ਤਾਂ ਕਰਾਉਣਾ ਮੈਨੂੰ ਤੁਹਾਡੀਆਂ ਗੱਲਾਂ ਗੁੱਲਾਂ ਦਾ ਪਤਾ